अस्सलाम वालेकुम नाजरीन। नाजरीन प्रोग्राम चाचे बूटे में आपका देख रहे हैं आप टीवी और मैं हूं आपका होस्ट कोहेनूर। आज से हुसैन हसब जैका मौजूद हैं, हसब बकवास जनाब आशिक साहब। इनका मुंह देखें नाजरीन, मुझे लगता है 4-5 रक्षे खड़े करके उनके ऊपर रबर चढ़ाई होती है। ये हैं गुलफाम हुसैन शाह साहब, दांदना कट नाजरीन। ये गुलफाम हुसैन शाह साहब के साथ चंद दिन बिस्तर तकरीबन 4-5 दिन पहले पे एक अजीबो अमीर वाक्या पेश आया। ओ अरबाब अख्तियार के लिए एक सबक मोहसिन मैं कह सकता हूँ ना ये कह सकता हूँ, लेकिन एक तंबीह और इबरत का मुकाम है उनके लिए, इस मुकाबले के लिए, इस मुआशरे के लिए जो दाग है बड़ा हुआ है जिनका तल्लुक है ना जी। ये गुलफाम हुसैन साहब साहब सुबह सुबह अपनी ड्यूटी पर तकरीबन 8 अपने दफ्तर जा रहे थे कि रास्ते में ये मोड़ पड़ता, क्यों मिलना होता तो वो बिछड़ता क्यों। इन्होंने मोटरसाइकिल खड़ी की, उससे पूछा जी फरमाए मुझसे क्या गलती हुई है। उसने कहा कि तुम्हारी सबसे बड़ी गलती ये है कि आज सबसे पहले मैंने तुम्हें रोका, तुम मेरे काबू आ गए हो, ये एक बहुत बड़ी गलती है। मैं इस गुफ्तगू का मफहूम ना समझ चुका और मैंने पूछा चांद से कि देखा है कहीं मेरे यार सा हंसी। चांद ने कहा नहीं मैं नहीं देखा, हमने तुमको दिल ये दे दिया। ये भी ना सोचा कौन हो तुम नाजरीन, उन पुलिस वालों ने इन्हों कहा कि हमने नाश्ता करना है तो आप हमें नाश्ता करवाए। मैं बड़ा हैरान हुआ सैयद गुलफाम हुसैन शाह साहब, मैं से मुराद मेरी ये साहब हैं जो हमारे विक्टम हैं। ये बड़े परेशान हुए, इन्होंने कहा मेरा कागजात क्या है। उन्होंने कहा अगर कागजात कोई नहीं है तो चलो गलती दिखाओ। मैंने गलती कागजात उनको दिखाए तो उस सार्जेंट ने जिसने मेरे दिल को दर्द दिया उस शख्स को मैंने भुलाया नहीं। वो कागज उसने पकड़ कर दूसरे सार्जेंट को दे दिए और कहा कि आप मेरे साथ थाने चलें। मैंने बहुत बहसों तकरार की लेकिन उसके जूं पर कोई कान नहीं रगड़ा और वो मेरी मोटरसाइकिल खुद चलाकर मुझे पीछे बैठाकर थाने ले गया। थाने उसने मोटरसाइकिल में मेरी पार्किंग खड़ी की और मुझे एक बंदे के पास ले जा कहा कि इसके कागज बंद कर दो, इसके पास कोई गाड़ी नहीं है। यह बड़े झुझबुझ हुए, इन्होंने बड़ा वालोला किया, थाना मचाया, शोर सर पे उठाया कि मेरा सार्जेंट तो इस कागजात के पास है, इसने मुझसे लिए हैं और लेकर दूसरे सार्जेंट को दिए हैं, वो अभी भी थाने से चंद कदम के फासले पर ड्यूटी पर मौजूद है, आप जाकर उसकी तलाशी ले सकते हैं। लेकिन इन्होंने कहा कि तुम अफसरों की तलाशी लोगे, चलो तुम्हें इसका भी मजा चुकाते हैं। फिर मेरी मोटरसाइकिल भी बंद कर दी गई और मुझे भी हवालात में बंद कर दिया गया। पंजाब पुलिस की बात हो रही है और आप बर्तमान से आ जाकर सुन रहे हैं जैसे मैं आपको कोई लैला मजनू की स्टोरी सुना रहा हूँ। लैला मजनू दी नहीं, मैनू तो किसे दे दे मजनू दी लगन दई, मैं तो इसके अंदर ऐसे खो गया था जैसे कोई स्पेशल स्टोरी लग। अच्छा तू कभी अपनी शक्ल देखी है यार? कई बारी। की महसूस किया? मैं महसूस किया कि ये जो वाक्य आया तुम्हारे लिए भी एक शर्मनाक गल है। नहीं नहीं हम दोनों के लिए। नहीं नहीं आपको शर्म आनी चाहिए ना, बुजुर्ग हैं आप। हमारा तो चलो नौजवानों में शुमार होता है ना। यानी शर्म सिर्फ बुजुर्गों के लिए है? नहीं आपको आनी चाहिए, आपके होते हुए इतने सालों से आप प्रोग्राम कर रहे हैं फिर भी ये ज्यादतियाँ, फिर भी ये नाइंसाफियाँ। मुझे पीने का शौक नहीं, पीता हूँ कम भुलाने को, तेरी यादें मिटाने को। इतनी दीदा दिलेड़ी शाम को 4 एस एच ओ साहब के पास 4 तशरीफ लाए थाने से बड़े तम तड़ाक से, लेकिन कख नहीं किया उन्होंने भी। अच्छा एक जुगत कर सकता हूँ? ओए तू अंजा ब्रेक ला के खून रोकया हुंदा ही। वो एस एच ओ साहब ने इनको छोड़ने से रिहा करने से इनकार कर दिया, थाने से कैसे अब छुड़ाएं जी अपनी मोटरसाइकिल? उसमें चाचा जी दो तरीके हैं। पहला तरीका जो है
उस की निस्बत मेरे हिसाब से दूसरा ठीक है, पहला भी ठीक है। ये आगे जो चाहें जैसे चाहें, पहले तरीके से करना है तो दूसरे तरीके से करना है। बहरहाल तरीके जो हैं वो दोनों ही ठीक है, जैसे मर्जी कर लें, लेकिन दूसरा तरीका ज़्यादा अच्छा है। पहला तरीका भी अपना लें लेकिन पहला भी अच्छा है, उसमें ये है कि मोटरसाइकिल छूट जाएगी। अच्छा तू अजा किले के उत्ते आस बननी होंगी है। मैं तेरे नाल ना इदा का कोई वाह जाती वाली गल नहीं करना चाहता, मैं प्रोग्राम कर दे। आप इतनी देर से बैठे, आपको बात क्यों नहीं को कर रहा है? खामोशी से माँ का तिले वाली कंची चप्पल होंगी आशक साहब। हाँ जी बिल्कुल होंगी है जी। वो फ्रिज के कंप्रेसर च पैसे जोड़े होंगे बूटा जी। मेरे ख्याल से मैं प्रोग्राम कर रहा हूँ, अगर ये जुगतबाजी करनी थी तो मुझे पहले बताते, मैं कोई सूट पहन के आ जाता और मैं कोई सलवार कमीज पहन आता। ਇੱਧਰ ਆ ਹੁਣ ਨਾ ਜਿਹੜਾ ਪਤਾ ਵੀ ਲੱਗੇ ਨਾ ਬੇਟੇ, ਮੈਂ ਅੱਜ ਪਲੈਨਿੰਗ ਤੇਰੇ ਵਾਸਤੇ ਘਰੋਂ ਹੀ ਕਰ ਕੇ ਆਇਆ ਕਿ ਤੂੰ ਜਿਹੜਾ ਪਹੁੰਚ ਕੇ ਜੀ। ਮੇਰੀ ਗੱਲ ਸੁਣੋ, ਮੈਂ ਸਿਰਫ ਪਤਾ ਕਿਉਂ ਚੁੱਪ ਆ, ਕਿਉਂਕਿ ਮੈਂ ਵੀ ਜੇ ਇਸ ਕੰਮੇ ਲੱਗ ਗਿਆ ਨਾ ਤੇ ਮਾਲਕਾਂ ਨੇ ਬੋਲਣਾ। ਚਪੇੜਾਂ ਵੀ ਪੈ ਸਕਦੀਆਂ? ਨਹੀਂ ਚਪੇੜਾਂ ਤੇ ਨਹੀਂ, ਲੇਕਿਨ ਇਹ ਆ ਕਿ ਉਹਨਾਂ ਨੇ ਕਹਿਣਾ ਕਿ ਜੇ ਅਸੀਂ ਤੁਹਾਨੂੰ ਭਾਇਆ ਕੀ ਪ੍ਰੋਗਰਾਮ ਕਰਨ ਲਈ ਆ, ਮਸਲੇ ਹੱਲ ਕਰੋ ਨਾ। ਹਾਂ ਤਾਂ ਮੈਂ ਕੀ ਕੀਤਾ? ਤੇ ਤੂੰ ਮੇਰੇ ਮਸਲੇ ਤੇ ਚੜੀ ਜਾਂਦਾ, ਮੈਨੂੰ ਮਸਲੇ ਦੀ ਗੱਲ ਜਿਹੜੀ ਉਹ ਕਰ ਲੈਂਦੇ। ਕਿ 3 ਦਿਨ ਸੇ 4 ਦਿਨ 4 ਦਿਨ ਸੇ मोटरसाइकिल थाने में बंद था। हाँ हूँ गल कर। चार जो से ये जब आप जैसे बुकला हजरात के पास जाते हैं, किसी और के पास गए होंगे, ठीक है? तो मुझे जब तुम्हारा हृदय तोड़ दे तड़पता हुआ जब कोई छोड़ दे, तभी तुम मेरे पास आना आशिक हुसैन साहब। यार बूटे गल है कि तू ना इतने को बंदे और इंतजाम कर ला, तेरी मेहरबानी है, मेरा भी हमें टाइम जाया कर। और मेरे गल सुन, अमानत दस्ताने जलाक नहीं मिच बांदर, इको उंगल वाला हाथ होंदा। चलो फिर सची मुची तो मरासी होंदा ही। आशिक साहब मैं आपकी इज्जत करता हूँ, इसका मतलब ये नहीं कि आप जब मर्जी मुझे जलील कर दें यहाँ पे। हाँ तू जड़े उदों मेरे ते इज्जत दे फुल चढ़ाने ना, वो तू ले ला वापस, तेरी मेहरबानी। अकबरी मंडी में भी आशिक हुसैन चक्कर लगाया करो, वहाँ भी तुम जैसे नौजवानों की जरूरत होती है। 70 किलो के छुआरों की बोरी तुम आराम से चुके छाया करनी है और तुम 20 रुपये लो, बहुत अच्छी जारी लग जाती है वहाँ। मुझ पे आपकी कोशिश होती है कि हर बात को उस नेगेटिव में लिया। किसी पर्सन, कोई शख्स बंद हो थाने में, उसे वहाँ से निकलवा के भगाना भी 10 साल सजा है। मुझे एक बात, मैं अंदाजन दसी दस मुझे एक बात बताएं जी। मैं तेरे अजनबी शहर में ढूंढता फिर रहा हूँ तुम्हें, थानेदार लिख देता है कि इनकी मोटरसाइकिल हमारे कब्जे में नहीं है। उस सूरत में जबकि मोटरसाइकिल थाने में मौजूद है। एक तो होती है पुलिस, पंजाब पुलिस जो थाने वाली पुलिस है, वो मुलजम को पकड़ते हैं किसी केस के सिलसिले में, और एक वैसे ही जाली वर्दी पा के जाना। सदा दसन लगा यार गल तो सुन ला, बिच ही बोल पैना तू। जे मैनू कुछ सदा दसी तो मैं फिर तेन कुछ जुगता मारनी फिर ना मैनू। नहीं सदा नहीं, मैं दसन लगा कि जी जाली पुलिस वाले अगर किसी फड़ के लै जाओ और पता लग जाए कि पुलिस जाली तो वह भी फड़े जाए तो उन्होंने भी कोई 2-4-5 साल सजा होंगी, यह कहना चाहना सी। दौड़ दफा दूर मैं कहा सुते बंदे पुलिस चुक के ला गई होंगी। वो यार तू पता नहीं की चाहना यार, सुते बंदे नूं पुलिस किदां ले जा सकदी, अपनी जुगत वास्ते बंदा अंदर कराता। कुछ लोग मुहब्बत करके हो जाते हैं बर्बाद, कुछ लोग मुहब्बत करके हो जाते हैं बर्बाद। नाजरीन तुहाडी मेहरबानी है, तुसी कुछ करो यार, मेरी तो समझो बाहर की होंदे है, विचे ही जुगतां विचे ही गाने विचे ही शायरी विचे ही पता नहीं भी एक गल होण लगदी विचे दूजी शुरू कर लैंदा। इदा जे नाजरीन वेखन दे ने उन्होंने भी कख समझ नहीं लगती होनी इधर की गल इधर की गल ना इन समझ लगती। तू एक बहुत वड्डा एंकर हाँ, तेरा एक नाम हाँ, तू बौगी मारी नाजरीन मेरे एंकरी नु अच्छा कने बौगी कहता तो सही कहता। ये है कमर्शियल ब्रेक। वेलकम बैक नाजरीन। नाजरीन ब्रेक से पहले हम ना समझे थे बात इतनी सिपाही जान के ऊ लाला वाला अपने गाना यकीनन सुना होगा। वो बड़े ही बेवफा निकले जिनसे हमको प्यार हुआ,
प्यार हुआ इकरार हुआ। प्यार से फिर क्यों डरता है दिल, दिल ढूंढता है उल फत के वही रात दिन, आप आए बहार आई क्या बदा है। वेलकम बैक नाजरीन, मैं आप देख रहे थे हम एक बंदे की मदद कर रहे हैं, फिर वहाँ से मामला जांच का एहतजाज होता है। शहरियों की तोहिन की जाती नाजरीन और बिला वजह कुकू तहरीर का निशाना बनाया जाता। नाजरीन ये देखा कि कितने अफसोस की बात है, शरीफ आदमी जिसको कुछ खबर नहीं, जो कि अपने अपनी एक धुन में अपने दफ्तर जा रहा है, उसको उसको जिसको गोला पिली ओए आशक मरे 1 GB रैम वाले ले ले। की गल है तेनू? नहीं कुछ नहीं, एक जुगत आवे जुगत ऑन दे नाजर, इसको मैं जुगते भी मारूंगा, फिलहाल मार साथ कूलर आ गए तो बात करते। हाँ हेलो जी, कौन सा आप कहाँ से? अशरफ मुल्तानों गल कर रहे हैं बूटा जी, की हाल तुहाडा? अशरफ साहब जी हुकम मुल्तान तो जी जी, अशरफ साहब मैंने पहचान लिया, आप हुकम करें। बूटा जी 14 अगस्त मुबारक हो जी थानू, ते मैं कुछ जुगता मारनी है सी जे इजाजत होवे। लव मानू ए दस के 14 अगस्त दे नाल जुगता दा की तल्लक है? तल्लक ना देख तेरा मुंह इंजा जिवें झंडा सुकने पाया हुंदा है। अच्छा आ कोई जुगत नहीं हो जब बेटा कोई होर ला। ओके तू इंजा सामने दे घर आ लेना, कंध ना कंध सांझी हुंदी बूटे, ए ठीक सी? दस नाल दे ने घर ना हुंदी, सामने ना कड़ी हुंदी शोख। अच्छा चल एक नवी सुन ला, तू इंजा के ओए मैं कह तू इंजा बूटे जिवें ज़ेहन सही करन वाला मिस्त्री हुंदा है। ओए तू आंजा बेटे जिवें गलेल दे विच गोलियां पड़ के मारियां हुंदियां आ मरे। अच्छा यानी तू भी मेनू जुगता मारेगा? बेटे अंकड़े आ जा, मैं इत्थे बैठा कुछ भी कर सकदा, तू ते कुछ कख भी नहीं है। ओ बूटे तू आंजा उड दी मज ते पर गिणे हुंदे ओए, ओए बिल्ली तो के सुकने पाई हुंदी है ओए, ओ बैरी जहाज ते नस के चढ़े हुंदे ओए। ओ यार को गल कर, को जुगत मार जी दी समझ वा की बोंगियां मारन ने। चल इस तरह बूटे मेरी गल सुन ला, तेरी उम्र दे जेड़े बंदे हुंदे है ना, की करदे हो? दस ਉਹ ਕਾਫੀ ਸਾਲ ਪਹਿਲੇ ਤੇ ਮਰ ਗਏ ਹੁੰਦੇ ਆ, ਤੂੰ ਵੀ ਕੁਛ ਹੁਣ ਸ਼ਰਮ ਕਰ ਲਾ। ਕਾਹਨੂੰ ਤਾਰਨਾ ਬਹੁਤ ਅੱਛੇ ਮੇਰੀਆਂ ਸਾਂਗਾਂ ਲਾਉਣਾ। ਓਏ ਬੂਟੇ ਤੂੰ ਐਂ ਪੌੜੀ ਲਾ ਕੇ ਕੋਠੇ ਤੋਂ ਸਾਂਗ ਲਾਈ ਹੁੰਦੀ ਹੈ। ਓਏ ਬੂਟੇ ਤੂੰ ਐਂ ਘਰ ਦੇ ਵਿੱਚ ਡਾਇਨਾਸੌਰ ਪਾਲਿਆ ਹੁੰਦਾ ਜੀ। ਅੱਛਾ ਯਾਰ ਕੋਈ ਜੁਗਤਾਂ ਦੀ ਸਮਝ ਵੀ ਆ ਰਹੀ ਹੈ, ਕੋਈ ਐਵੇਂ ਅੱਛਾ ਅੱਛਾ ਕਰੀ ਜਾਂਦਾ। ਓਏ ਬੂਟੇ ਤੂੰ ਐਂ 22 ਤਰੀਕ ਨੂੰ 14 ਅਗਸਤ ਹੁੰਦੀ ਹੋ। घोड़ा ते बूटे तो बगैर ही टांगा चलाउंदा रहा सारी दिहाड़ी। मैं घोड़े की गल की आशिक साहब, बांदर की नहीं की। बूटे तू इंजा, बूटे तू इंजा दरखत ते मार्बल लवाया हुंदा ओए। ਬੂਟੇ ਜਦੋਂ ਤੂੰ ਹੈਲੋ ਕਰਦਾ ਨਾ ਉਦੋਂ ਬਹੁਤ ਸੋਹਣਾ ਲੱਗਦਾ, ਕਰੀ ਹੈਲੋ? ਹਾਓ ਇਹ ਪੂਰੇ ਮਹੱਲੇ ਦੇ ਵਿੱਚ ਇਹਨੂੰ ਕੋਈ ਹੈਲੋ ਨਹੀਂ ਕਰਦਾ, ਇਹ ਵਾਹਦ ਪੂਰੇ ਮਹੱਲੇ ਜਾਪਾ ਹੀ ਬੰਦਾ ਹਰ ਇੱਕ ਨੂੰ ਹੈਲੋ ਕਰੀ ਜਾਂਦਾ। ਆਸ਼ਕ ਸਾਹਿਬ ਜੀ ਜਨਾਬ, ਮੈਨੂੰ ਕੋਈ ਜੁਗਤ ਨਾ ਮਾਰਨਾ। ਕਿਉਂ ਜੀ, ਤੁਹਾਡੇ ਜੁਗਤ ਰੋਪੜਾ ਪਾ ਦਿੰਦੀ ਮਾ, ਮੈਨੂੰ ਨਾ ਮਾਰ। ਓਏ ਤੂੰ ਆਂਜਾ ਜਿਵੇਂ ਤਲਾਕ ਸੁਦਾ ਔਰਤ ਨੇ ਪਹਿਲੇ ਖਾਵਦ ਨੂੰ ਕੁੱਟ ਕੇ ਦੂਜੇ ਤੇ ਪਰਚਾ ਕਰਾ ਕੇ ਤੀਜੇ ਨੂੰ ਅੰਦਰ ਖੜਾਤਾ ਹੁੰਦਾ, ਇਹਦਾ ਮਤਲਬ ਦੱਸ ਮੈਨੂੰ ਕੀ ਹੈ? ਇਹਦਾ ਮਤਲਬ ਸਿੱਧਾ ਕਿ ਇਮਰਾਨ ਖਾਨ ਨੇ ਧਰਨਾ ਦਿੱਤਾ। ਲਾ ਬੇਟਾ ਪਿੱਕਾ ਹੀ ਆ। ਓ ਕਿਉਂ ਜੀ? ਬੋਲ। ਓਕੇ ਲੈ ਵੀ ਬੂਟੇ ਇੱਕ ਤਾਜ਼ਾ ਜੁਗਤ ਆਈ ਓ, ਤੇਰਾ ਮਲਾਜ਼ਾ ਫਰਮਾਈ। ਓਏ ਤੂੰ ਐਂ ਸੱਸ ਦੇ ਸਾਹਮਣੇ ਖਲੋ ਕੇ ਆਪਣੀ ਸਕੀ ਮਾਂ ਦੀਆਂ ਬਦਖੋਈਆਂ ਕੀਤੀਆਂ ਹੁੰਦੀਆਂ ਓਏ। ਅੱਛਾ ਓਏ ਜਹਾਜ਼ 'ਚੋਂ ਬਾਹਰ ਲੱਤਾਂ ਲਮਕਾਈਆਂ ਹੁੰਦੀਆਂ। ਮੈਂ ਕਿਹਾ ਬੂਟੇ ਸਾਰੀ ਜ਼ਿੰਦਗੀ ਸਿਰਫ ਬੱਸ ਚਲਾਉਣ ਵਾਲਾ ਪਾਇਲਟ ਹੁੰਦਾ ਓਏ। ਓਏ ਜਿੰਨ ਨੂੰ ਕੰਨ ਓਏ ਜਿੰਨ ਨੂੰ ਕੰਨ ਫੜਾਏ ਹੁੰਦੇ ਓਏ, ਦਾੜ 'ਚ ਇੱਟ ਫਸੀ ਹੁੰਦੀ ਓਏ। ਓਏ ਬੂਟੇ ਓਏ ਤੂੰ ਐਂ ਲਾਸ਼ ਦੇ ਆਈਸੀ ਚੇਂਜ ਕਰਾ ਕੇ ਸਹੀ ਕਰਾ ਲਈ ਹੁੰਦੀ। ਸਹੀ ਗੱਲ ਆ, ਸਹੀ ਗੱਲ। ਕੋਈ ਐਸੀ ਜੁਗਤ ਹੈਗੀ ਤੁਹਾਡੇ ਕੋਲ ਜਿਹੜਾ ਜਰਾ ਮੈਨੂੰ ਹਾਸਾ ਵੀ ਆ ਜਾਏ ਥੋੜਾ? ਉਧਰ ਵੇਖੋ ਆਸ਼ਿਕ ਸਾਹਿਬ ਵੱਲ। ਆਸ਼ਿਕ ਸਾਹਿਬ ਤੁਹਾਡੇ ਵੱਲ ਪਹਿਲੇ ਮੈਂ ਵੇਖ ਲੈਣਾ ਕਿੱਥੋਂ ਆ ਗਿਆ ਤੂੰ। ਯਾਰ ਮੈਂ ਆਪਣੇ ਕੋਲ ਮਸਲੇ ਹੱਲ ਕਰਨੇ, ਤੂੰ ਕਿੱਦਾਂ ਦਾ ਤੇਰਾ ਜਿਹੜਾ ਬਰਫ ਲੋਹੇ ਦੀ ਬਰਫੜ ਦਾ ਮੂੰਹ ਆ ਬੇਟਾ ਤੇਰਾ? ਲੋਹੇ ਦੀ ਬਰਫੜ ਦਾ ਬੂਟਾ ਜੀ? ਹਾਂ ਜੋ ਉਧਰ ਇਹ ਆਇਰਨ ਦੀ ਗੱਲ ਕਰ ਰਹੀ ਹੈ? ਲੋਹੇ ਲੋਹੇ ਘਾ ਰਾਜਾ ਵਾਲਾ ਲੋਹਾ, ਆਇਰਨ ਵਾਲਾ ਲੋਹਾ? ਓਏ ਆਇਰਨ ਲੋਹਾ ਹੁੰਦਾ ਯਾਰ। ਚਲੋ ਇਹ ਭਾਈ ਜਾਨ ਜਿਹੜੇ ਤੁਹਾਡੇ ਅੱਗੇ ਬੈਠੇ ਨੇ ਇਹਨਾਂ ਦਾ ਮਸਲਾ ਹੱਲ ਕਰ ਲੈ, ਇਹਨਾਂ ਨੂੰ ਪੁਲਿਸ ਵਾਲਿਆਂ ਨੇ ਰੋਕਿਆ ਚਲਾਨ ਕਰਤਾ ਤਾਂ ਬੂਟਾ ਜੀ ਮੇਰਾ ਇੱਕ ਵਾਰੀ ਪੈਦਲ ਜਾਂਦਿਆਂ ਚਲਾਨ ਹੋ ਗਿਆ, ਯਕੀਨ ਕਰੋ। ਹਾਂ ਅੱਛਾ ਤੂੰ ਵੀ ਕੋਈ ਜੁਗਤ ਮਾਰ ਦਿਓ ਉਹਨਾਂ ਨੂੰ, ਤਾਂ ਮੇੜੀ ਵੜੀ ਤੇ ਤੁਹਾਡੀ ਬੜੀ ਆਮਦ ਹੁੰਦੀ, ਬੜੀਆਂ ਗੱਲਾਂ ਕਰਦਾ। ਹਾਂਜੀ ਹਾਂਜੀ ਆਪਣਾ ਜਨਾਬ, ਇਹਨਾਂ ਨੂੰ ਜੁਗਤਾਂ ਬਹੁਤੀਆਂ ਨਾ ਮਾਰੋ, ਵਿਚਾਰਿਆਂ ਦਾ ਤੇ ਅੱਗੇ ਹੀ ਵੇਖੋ ਨਾ ਤੁਸੀਂ, ਗਿੱਲੇ ਸੂਰਜ ਵਰਗਾ ਮੂੰਹ ਉਹਨਾਂ ਦਾ। ਕੋਈ ਹੋਰ ਗੱਲ ਕਰ ਲਓ ਤੁਸੀਂ, ਛੱਡੋ ਇਸ ਗੱਲ ਨੂੰ, ਜੁਗਤਾਂ ਆਪ ਬਹੁਤ ਅੱਛੀਆਂ ਮਾਰਦੇ ਨੇ।
ਨਹੀਂ ਆਸ਼ਿਕ ਸਾਹਿਬ, ਚਲੋ ਜੁਗਤਾਂ ਦੇ ਐਵੇਂ ਸ਼ੁਗਰ ਮਿਲ ਲਾਈ ਦਾ ਬੂਟੇ ਨਾ। ਮੈਂ ਬੰਦਾ ਜਿਹੜਾ ਤੁਹਾਡਾ ਬੈਠਾ ਹੈ, ਮਸਲਾ ਸੁਣ ਰਿਹਾ ਸਾਂ ਕਿ ਮੋਟਰਸਾਈਕਲ ਇਹ ਪੁਲਿਸ ਵਾਲੇ ਨੇ ਚਲਾਨ ਕਰਤਾ ਮੇਰਾ। ਇੱਕ ਵਾਰੀ ਜਨਾਬ ਮੈਂ ਮੋਟਰਸਾਈਕਲ 'ਤੇ ਜਾ ਰਿਹਾ ਸਾਂ ਅਤੇ ਮੈਂ ਅੱਗੇ ਨਾਕਾ ਲੱਗਾ ਸੀ ਪੁਲਿਸ ਵਾਲੇ ਚਾਰ ਪੰਜ, ਮੈਂ ਜਦੋਂ ਲਾਗੋ ਲੰਘਿਆ ਨਾ ਇੱਕ ਪੁਲਿਸ ਵਾਲੇ ਨੇ ਜਨਾਬ ਮੂੰਹ ਪਰੇ ਨੂੰ ਕੀਤਾ, ਮੈਂ ਇੱਧਰੋਂ ਦੀ ਲੰਘਿਆ, ਮੈਨੂੰ ਕਿਸੇ ਨੇ ਰੋਕਿਆ ਨਹੀਂ ਨਾ ਮੇਰਾ ਚਲਾਨ ਹੋਇਆ। ਉਹ ਭਾਈ ਤੇਰੀ ਮਿਹਰਬਾਨੀ, ਮੈਨੂੰ ਹੁਣ ਪ੍ਰੋਗਰਾਮ ਕਰ ਲੈਂਦੇ, ਮੇਰਾ ਦਿਮਾਗ ਨਾ ਖਰਾਬ ਕਰ, ਮੇਰਾ ਮੀਟਰ ਜਦੋਂ ਜਾ ਕੇ ਦਾ ਕੰਮ ਕਰ ਲਾ। ਗੱਲ ਤਾਂ ਸੁਣੋ ਨਾ, ਮੇਰੇ ਨਾਲ ਵਾਕਿਆ ਜਿਹੜੇ ਹੋਏ ਨੇ ਨਾ, ਮੈਂ ਮੋਟਰਸਾਈਕਲ, ਇੱਕ ਵਾਰੀ ਮੇਰੇ ਕੋਲ ਮੋਟਰਸਾਈਕਲ ਦੀ ਕਾਪੀ ਵੀ ਹੈਗੀ ਬੂਟਾ ਜੀ। ਮੈਨੂੰ ਕੋਈ ਜੁਗਤ ਨਹੀਂ ਮਾਰੀ। ਨਹੀਂ ਨਹੀਂ ਬੂਟਾ ਜੀ, ਆਸ਼ਿਕ ਸਾਹਿਬ ਮਾਸ਼ਾਅੱਲਾ ਸ਼ਰੀਫ ਆਦਮੀ ਨੇ। ਕੋਈ ਨਹੀਂ ਸ਼ਰੀਫ। ਨਹੀਂ ਨਹੀਂ ਯਾਰ ਬੂਟਾ ਜੀ, ਇਹ ਗੱਲ ਸਾਰੇ ਮੈਨੂੰ ਮਾਰੀ ਜਾਣਾ ਯਾਰ, ਜੁਗਤਾ ਮੈਂ ਛੱਡ ਕੇ ਮੈਂ ਤਾਂ ਮੋਟਰਸਾਈਕਲ ਦੀ ਗੱਲ ਸੁਣਾਉਣ ਲੱਗਾ ਬੂਟਾ ਜੀ। ਪਹਿਲਾਂ ਜੁਗਤ ਮਾਰ। ਅੱਛਾ ਚੱਲ ਆਸ਼ਿਕ ਸਾਹਿਬ, ਤੁਸੀਂ ਇੰਜਾਂ ਮੇਰੇ ਕੋਲ ਜੇਂਜ ਨਹੀਂ ਆ ਰਹੀ। ਤੇ ਮੇਰੀ ਵਾਰੀ, ਤੂੰ ਤੇ ਇੰਜਾਂ ਜਿਵੇਂ ਖਰਗੋਸ਼ ਨੂੰ ਟੀਬੀ ਹੋਈ। ਅੱਛਾ ਮੇਰੀ ਵਾਰੀ ਖਰਗੋਸ਼ ਨੂੰ ਟੀਬੀ ਹੋ ਗਈ, ਤੇ ਉਹਦੀ ਵਾਰੀ ਤੈਨੂੰ ਕੁਝ ਜੇਨ ਦੇ ਵਿੱਚ ਨਹੀਂ ਆਉਂਦਾ? ਨਹੀਂ ਆਸ਼ਿਕ ਸਾਹਿਬ ਵੀ ਮੈਨੂੰ, ਮੈਂ ਕਹਿੰਦਾ ਚੱਲ ਵਕੀਲ ਆਦਮੀ ਨੇ ਯਾਰ, ਵੈਸੇ ਉਹ ਇੱਦਾਂ ਨੇ ਜਿਵੇਂ ਕਦੇ ਖੁੱਸਾ ਹੁੰਦਾ। ਨਹੀਂ ਇਹ ਨਹੀਂ ਸਹੀ ਜੁਗਤ ਯਾਰ, ਗੱਲ ਇਹ ਆ ਕਿ ਨਹੀਂ ਨਹੀਂ ਯਾਰ, ਇਹ ਵੈਸੇ ਜਾਤੀ ਆ, ਮੈਂ ਕੱਲਾ ਹੀ ਤੇਰੇ ਕੋਲੋਂ ਜੁਗਤਾ ਤਾਂ ਨਹੀਂ ਖਾਣ ਆਇਆ। ਚਲੋ ਇੱਦਾਂ ਨਹੀਂ, ਮੈਂ ਆਸ਼ਿਕ ਸਾਹਿਬ ਨੂੰ ਵੀ ਕਹਿ ਦਿੰਦਾ, ਆਸ਼ਿਕ ਸਾਹਿਬ ਇੱਦਾਂ ਲੱਗਦੇ ਨੇ ਜਿਵੇਂ ਕੋਈ 35 ਲੀਟਰ ਵਾਲੀ। ਯਾਰ ਜੇ ਨਹੀਂ ਉਹ ਕੋਈ ਜੁਗਤ ਮਾਰ ਰਿਹਾ, ਜੇ ਮੇਰੀ ਇੱਜ਼ਤ ਕਰ ਰਿਹਾ, ਤੂੰ ਨਹੀਂ ਕਰਦਾ ਹੁਣ ਤਾਂ ਕਰ ਲੈਂਦੇ। ਲਓ ਜੀ ਇਹ ਬੂਟਾ ਜੀ, ਇਹ ਪ੍ਰੋਗਰਾਮ ਦੇ ਵਿੱਚ ਇਹ ਹਰਕਤਾਂ ਵੇਖ ਲਓ ਕਰਦਾ ਕੀ ਇੱਥੇ। ਆ ਮੁਝੇ ਨਜ਼ਰਾਂ ਚ ਕੰਮ ਹੋਵੇ, ਮੌਸਮ ਚੇਂਜ ਹੋ ਰਿਹਾ ਤਾਂ ਮੈਂ ਸਾਫ਼ ਵੀ ਤਾਂ ਕਰੂੰਗਾ ਨਾ ਆਸ਼ਿਕਾ, ਤੁਮੇ ਕਿਆ ਪਤਾ ਸਫਾਈ ਕਿਆ ਹੋਤੀ ਹੈ। ਆ ਸਭੀ ਕੋ ਖੁਦਾ ਕੀ ਖੁਦਾਈ ਨੇ ਮਾਰਾ, ਮੁਝੇ ਬੂਟੇ ਤੇਰੀ ਸਫਾਈ ਨੇ ਮਾਰਾ। ਫਿੱਕਾ ਐ ਕਿ ਪਾਜੀ, ਬੈਡ ਲੱਕ। ਚਲੋ ਮਿਹਰਬਾਨੀ, ਆ ਕਾਲਰ ਨਾਲ ਨਾ ਗੱਲ ਕਰ ਲਓ। ਮੈਂ ਜਨਾਬ ਕੁਝ ਅਰਜ਼ ਕਰਨਾ ਚਾਹ ਰਿਹਾ। ਹਾਲੇ ਅਰਜ਼ ਤੇਰੀ ਬਾਕੀ ਆ ਜੀ। ਅਰਸ਼ਦ ਸਾਹਿਬ ਜੀ, ਜੀ ਹੁਕਮ ਕਰੋ ਜਨਾਬ, ਕੋਈ ਹੋਰ ਗੱਲ ਕਰ ਲਓ। ਕਿਉਂ ਜੀ ਕੀ ਗੱਲ ਹੋਈ ਹੈ? ਤੁਸੀਂ ਇਸ ਤਰ੍ਹਾਂ ਕਰੋ ਨਾ, ਘਰ ਆਪਣੀ ਬੈਠ ਕੇ ਤੇ ਬਾਹਰ ਜਾ ਕੇ ਨਾ ਕਿਤੇ ਥੋੜਾ ਝਾੜੂ ਦਿਓ। ਕਿਉਂ? ਬਸ ਹੀ ਮਾਰ ਕੇ। ਅੱਛਾ ਜੀ, ਹਾਂ ਚਲੋ। ਓਏ ਬੂਟੇ, 2 ਫੁੱਟ 4 ਇੰਚ ਦਾ ਸਿਗਰਟ ਹੁੰਦਾ ਹੀ ਓਏ। ਅੱਛਾ ਚੱਲ ਯਾਰ ਮੇਰੀ ਗੱਲ ਸੁਣ ਬੂਟੇ, ਸ਼ੁਗਲ ਮੇਲਾ ਮੈਂ ਤੇਰੇ ਨਾਲ ਬਹੁਤ ਜ਼ਿਆਦਾ ਲਾ ਲਿਆ ਸੀ, ਜਿਹੜੀ ਗੱਲ ਹੈ ਜਗ ਮੈਂ ਹੁਣ ਕੋਈ ਮਸਲਾ ਹੱਲ ਕਰ ਲਾਂ ਜੇ ਤੁਹਾਡੀ ਇਜਾਜ਼ਤ ਹੋਏ। ਤੇਰੇ ਕੋ ਇਹਨਾਂ ਦਾ ਮਸਲਾ ਨਹੀਂ ਹੱਲ ਹੋਣਾ, ਇਹਨਾਂ ਨੂੰ ਕੋ ਮੋਟਰਸਾਈਕਲ ਨਵੀਂ ਲਵੋ ਤੇ ਮੌਜ ਕਰੋ, ਤੇਰੇ ਕੋ ਨਹੀਂ ਲੈ ਕੇ ਦਿੱਤੀ ਜਾਣੀ ਮੋਟਰਸਾਈਕਲ ਇਹਨਾਂ ਨੂੰ ਵਾਪਸ। ਉਹ ਮੈਂ ਇੱਕ ਟੈਲੀਫੋਨ ਕਰਾਂਗਾ ਤੈਨੂੰ, ਮੋਟਰਸਾਈਕਲ ਵਾਪਸ ਮਿਲ ਜਾਏਗਾ ਇੱਕ ਟੈਲੀਫੋਨ। ਮੈਂ ਕਿਹਾ ਬਿਲਕੁਲ ਨਾਲ ਬੈਠੇ ਬੰਦੇ ਨੂੰ ਫੋਨ ਕੀਤਾ ਹੁੰਦਾ। ਬਹੁਤ ਅੱਛੇ, ਮੈਨੂੰ ਅੱਜ ਬਹੁਤ ਮਜ਼ਾ ਆਇਆ, ਬਹੁਤ ਮੈਂ ਵੈਲਡਨ ਵੀ ਵੈਲਡਨ। ਮਿਹਰਬਾਨੀ ਆਸ਼ਿਕ ਸਾਹਿਬ, ਬਰੀਕ ਆਦਮੀ ਤੁਸੀਂ। ਹਾਂਜੀ ਤੁਸੀਂ ਵੀ ਮਾਸ਼ਾਅੱਲਾ ਬਹੁਤ। ਨਹੀਂ ਜੀ ਮੈਂ ਜੁਗਤਾ ਮਾਰਦਾ ਨਹੀਂ, ਪਤਾ ਨਹੀਂ ਕੀ ਗੱਲ ਹੈ, ਮੈਂ ਜਦੋਂ ਆ ਮੂੰਹ ਵੇਖਦਾ ਮੈਨੂੰ ਆਮਦ ਸ਼ੁਰੂ ਹੋ ਜਾਂਦੀ ਹੈ। ਆ ਦੇਖੋ ਨਾ ਹੁਣ ਮੈਨੂੰ ਲੱਗ ਰਿਹਾ ਕਿ ਬੂਟੇ ਵਰਗੇ ਬੰਦੇ ਪੈਦਲ ਤੁਰੇ ਜਾਂਦੇ, ਆਪਣੇ 'ਚ ਆਪ ਹੀ ਵੱਜ ਕੇ ਡਿੱਗ ਪੈਂਦੇ ਹੋਣੇ। ਬਹੁਤ ਅੱਛੀ ਗੱਲ ਕੀਤੀ ਤੁਸੀਂ, ਮੈਨੂੰ ਬਹੁਤ ਮਜ਼ਾ ਆਇਆ, ਹੁਣ ਚੁੱਪ ਕਰਕੇ ਤੁਹਾਡੀ ਮਿਹਰਬਾਨੀ ਇਸ ਪ੍ਰੋਗਰਾਮ ਦੇ ਵਿੱਚੋਂ ਦਫਾ ਹੋ ਜਾਓ। ਨਾ ਨਾ ਇਸ ਬੰਦੇ ਦੀ ਬੂਟਾ ਜੀ ਇੱਜ਼ਤ ਕਰੋ, ਕਿਉਂਕਿ ਉਹਨੇ ਉਦੋਂ ਦਾ ਜੋ ਕੁਛ ਕਿਹਾ ਬਿਲਕੁਲ ਸੱਚ ਕਿਹਾ। ਫਿਟੇ ਮੂੰਹ ਆਸ਼ਕ, ਇਸ ਤੋਂ ਮੈਂ ਕਿਹਾ ਇਹਦੀ ਇੱਜ਼ਤ ਕਰੋ, ਬਹੁਤ ਹੀ ਸੱਚਾ ਆਦਮੀ। ਹਾਂ ਬਿਲਕੁਲ, ਸਮਝਾਓ ਜ਼ਰਾ ਇਹਨੂੰ ਆਸ਼ਿਕ ਸਾਹਿਬ। ਹਾਂ ਬਿਲਕੁਲ, ਅਸਲ 'ਚ ਇਹਨੂੰ ਹਲੇ ਤੁਹਾਡਾ ਪਤਾ ਨਹੀਂ ਨਾ। ਤੇ ਤੁਸੀਂ ਦੱਸੋ ਨਾ, ਤੁਹਾਨੂੰ ਤੇ ਪਤਾ ਨਾ। ਹਾਂਜੀ ਮੈਨੂੰ ਬਹੁਤ ਚੰਗੇ ਤਰੀਕੇ ਨਾਲ ਪਤਾ। ਦੇਖੋ ਜੀ ਬੂਟਾ ਵੀ ਮਾੜਾ ਨਹੀਂ, ਬੂਟੇ ਦੇ ਵਿੱਚ ਬਹੁਤ ਅੱਛੀਆਂ ਕੁਆਲਿਟੀਆਂ ਵੀ ਆਏ ਨੇ। ਅੱਛਾ ਬਈ ਲਾ, ਮੈਂ ਹੁਣ ਤੈਨੂੰ ਜੁਗਤਾਂ ਮਾੜਨ ਲੱਗਾ ਜਿਹੜੀਆਂ ਤੈਨੂੰ ਸਾਡੀ ਜ਼ਿੰਦਗੀ ਨੇ ਭੁੱਲਣੀਆਂ। ਹਾਂ ਹਾਂ ਮੈਂ ਤਾਂ ਚਾਹੁੰਦਾ ਇਹੀ। ਹਾਂ ਲੇਕਿਨ ਮੇਰੇ ਪ੍ਰੋਗਰਾਮ ਦਾ ਟਾਈਮ ਦਾ ਕਾਫੀ ਮੁੱਕਣ ਵਾਲਾ ਹੋਗਾ, ਨਹੀਂ ਤੇ ਤੈਨੂੰ ਅੱਜ ਮੈਂ ਦੱਸਦਾ ਇੱਥੇ ਵੀ ਜੁਗਤਾਂ ਕਿਸੇ ਨੂੰ ਮਾੜੀ ਦੀਆਂ ਕਿੱਦਾਂ ਆ। ਚੱਲ ਇੱਕ ਇੱਕ ਜਾਂਦੀ ਬਾਰਾਂ ਦੀ ਇੱਕ ਨਾ ਸੋੜਾ। ਆਸ਼ਿਕ ਸਾਹਿਬ ਮੇਰਾ ਪ੍ਰੋਗਰਾਮ ਹੈ, ਇਸ ਦੇ ਕਾਲਰਾਂ ਨੂੰ ਆਪਾਂ ਕਾਲ ਕੱਟ ਜਾ ਕਰੀਏ। ਦੇਖੇ ਓਏ ਚੁੱਪ ਕਰ ਜਾ। ਵਾਹ ਭਾਈ ਜੀ, ਮੇਰੀ ਬੀਵੀ ਨਾਲ ਤਲਾਕ ਦਾ ਮਸਲਾ ਹੱਲ ਕਰ ਦਿਓ, ਮੋਟਰਸਾਈਕਲ ਵਾਲਾ ਤੁਸੀਂ ਪਤਾ ਨਹੀਂ ਘੰਟਾ ਹੋ ਗਿਆ ਕੀ ਕਰੀ ਜਾਂਦੇ। ਆਸ਼ਕ ਮੋਟਰਸਾਈਕਲ ਵਾਲਾ ਮਸਲਾ ਨਹੀਂ ਸੀ ਇਸ ਭਾਈ ਦਾ? ਹਾਂਜੀ ਮੈਨੂੰ ਬੜੀ ਦੇਰ ਦਾ ਸ਼ੱਕ ਸੀ ਕਿ ਇਹ ਭਾਈ ਦਾ ਤਲਾਕ ਦਾ ਮਸਲਾ, ਲੇਕਿਨ ਇਹ ਗੱਲ ਬੂਟਾ ਜਿਹੜਾ ਨਾ ਮੋਟਰਸਾਈਕਲ ਦੀ ਗੱਲ ਕਰੀ ਜਾਂਦੇ ਸੀ, ਮੈਂ ਕਿਹਾ ਚਲੋ ਕੋਈ ਨਹੀਂ ਐਂਡ ਤੇ ਲੱਗ ਹੀ ਜਾਣਾ। ਤੇ ਤੂੰ ਮੈਨੂੰ ਦੱਸ ਦਿੰਦਾ ਕਿ ਬੂਟਾ ਇਹ ਤਲਾਕ ਵਾਲਾ ਭਾਈ ਆ? ਮੈਨੂੰ ਆਪ ਨਹੀਂ ਸਮਝ ਆਈ, ਮੈਂ ਤੇ ਚਲੋ ਕੋਈ ਨਹੀਂ ਇਹਦਾ ਮੋਟਰਸਾਈਕਲ ਵਾਲਾ ਗੱਲ ਹੱਲ ਕਰ ਦਿਓ, ਉਹਦਾ ਤਲਾਕ ਵਾਲਾ ਕਰ ਦਿਆਂਗੇ। ਤੇਰੀ ਵਜ੍ਹਾ ਤੋਂ ਮੇਰਾ ਪ੍ਰੋਗਰਾਮ ਡਿਸਟਰਬ ਹੁੰਦਾ, ਮੈਂ ਚੰਗਾ ਭਲਾ ਪਹਿਲੇ ਸਹੀ ਕਰਦਾ ਸੀ। ਹਾਲਾਂਕਿ ਯਕੀਨ ਕਰ ਮੈਂ ਪੂਰੇ ਪ੍ਰੋਗਰਾਮ 'ਚ ਬੋਲਿਆ ਹੀ ਨਹੀਂ, ਹੁਣ ਕੀ ਕਰਾਂ ਮੈਂ ਦੱਸ ਮੈਨੂੰ। ਉਹ ਯਾਰ ਤੂੰ ਪ੍ਰੋਗਰਾਮ ਕਰੀ ਜਾ, ਆਪਾਂ ਡੀਟਿੰਗ ਦੇ ਵਿੱਚ ਬੰਦਾ ਚੇਂਜ ਕਰ ਦਿਆਂਗੇ। ਵੱਡੇ ਕਿਹੜੇ ਡੀਟਰ ਮਾੜੇ ਜਿਹੜੇ ਬੰਦਾ ਚੇਂਜ ਕਰ ਦਿੰਦੇ ਆ ਨਾ, ਜਿਹੜੀ ਨਸਲ ਮੈਂ ਮਾੜੇ ਸੀ, ਇੱਕ ਮਿਸਟੇਕ ਹੋ ਗਈ ਆ, ਬੰਦਾ ਕੋਈ ਆ ਗਿਆ, ਮਸਲਾ ਕੋਈ ਹੋ ਗਿਆ, ਉਹਦੀ ਮੋਟਰਸਾਈਕਲ ਦੀ ਸੀ, ਇਹਦੀ ਤਲਾਕ ਸੀ। ਬਾਰ ਜੋ ਵੀ ਆ, ਚੱਲ ਹੁਣ ਇਹਦੀ ਜਿਹੜੀ ਮੋਟਰਸਾਈਕਲ ਆ ਉਹਨੂੰ ਹੁਣ ਤਲਾਕ ਲੈ ਕੇ ਦੇ ਤੇ ਇਹਦਾ ਮਸਲਾ ਹੱਲ ਕਰ। ਯਾਰ ਮੋਟਰਸਾਈਕਲ ਤਲਾਕ ਨਹੀਂ, ਤਲਾਕ ਇਹਦੀ ਬੁੱਢੀ ਮੰਗਣ ਦੇ ਹੀ ਹੈ, ਦੋਵੇਂ ਗੱਲਾਂ ਹੀ ਮਿਕਸ ਕਰਤੀਆਂ। ਬਹਰਲ ਤੁਸੀਂ ਇੱਕ ਪ੍ਰੋਗਰਾਮ ਖਤਮ ਕਰੋ, ਤੇ ਤੁਹਾਡੀ ਤਬੀਅਤ ਨਹੀਂ ਠੀਕ ਲੱਗ ਰਹੀ ਮੈਨੂੰ, ਬਾਹਰ ਪੱਠੇ ਪਏ ਨੇ ਤੁਹਾਡੇ, ਠੰਡੇ ਹੋ ਰਹੇ ਨੇ। ਨਾਚ ਰਹੀ
वेलकम बैक नाजरीन। नाजरीन ब्रेक से पहले हम बात कर रहे थे, आशिक साहब शायद मेरी बात समझने से कासर रहे हैं या जानबूझ के नहीं समझ रहे। ब्रेक तो पहले गल कोई होर हो रही थी यार, कि इन्हां दी तलाक दा मसला, दूजे बंदे दी मोटरसाइकिल दा मसला। असी इन्हां दी तलाक दा मसला हल करना सी, असी गल कर ली ओ मोटरसाइकिल वाले बंदे दी, काम खराब हो गया। हुण मोटरसाइकिल ते तलाक, आहो आपस दे विच दोवें चीज़ां जिहड़ियां ओ मिक्स हो गईयां। उन्हां नूं लैदा कर, इन्हां दा तलाक वाला मसला हल कर, जा काम कर। ਐਡਾ ਤੂੰ ਮਤੰਜਨ ਜਿਹਾ ਮਿਕਸ ਕਰ ਦਿੱਤਾ ਨਾ ਇਹਨੂੰ, ਹੁਣ ਸਿੱਧਾ ਕਰ ਕਿਸ ਤਰੀਕੇ ਨਾਲ, ਥੋੜ੍ਹਾ ਜਿਹਾ ਸੀਰੀਅਸ ਹੋ ਕੇ ਵੀ ਗੱਲ ਕਰ ਲਿਆ ਕਰ। ਲਾਹਣਤ ਭੇਜ ਬਾਕੀ ਇੱਧਰ ਉੱਧਰ ਦੀਆਂ ਗੱਲਾਂ ਦੇ, ਅੱਲਾ ਫੜ ਫਿਰ ਮੈਂ ਭੇਜ ਦਿੱਤੀ ਹੋ। ਚਲੋ ਜੀ, ਵੀ ਮਿਹਰਬਾਨੀ ਜਨਾਬ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌਂ ਦਸ ਗਿਆਰਾਂ ਬਾਰਾਂ ਤੇਰਾਂ ਤੇਰਾਂ ਕਰੋ ਗਿਣ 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 ਕੇ ਇੰਤਜ਼ਾਰ। ਆ ਜਾ ਪਿਆ ਆਈ ਬਹਾਰ ਲਾ। ਮੋਟਰਸਾਈਕਲ ਇਹਨਾਂ ਦੀ ਜਿਹੜੀ ਆ ਹੁਣ ਤਲਾਕ ਮੰਗਦੀ ਆ, ਅਤੇ ਇਹਦਾ ਕੀ ਹੱਲ ਕਰਨਾ ਚਾਹੀਦਾ ਜੀ? ਮੈਂ ਦੱਸਦਾ ਤੁਹਾਨੂੰ ਇੱਕ ਬਾਤ। ਦੂਸਰੀ ਬਾਤ, ਜੋ ਐਸ ਐਚ ਓ ਨੇ ਇਨਕੀ ਬੀਵੀ ਕੋ ਬੰਦ ਕਰ ਦਿਆ ਔਰ ਉਸਕੇ ਕਾਗਜ਼ਾਤ ਨਹੀਂ ਥੇ ਔਰ ਯੇ ਇਸ ਵਾਰ ਬੜੇ ਸੇ ਬੜੇ ਪਰੇਸ਼ਾਨ ਹੈ ਕਿ ਜਾਂ ਮੇਰੀ ਬੀਵੀ ਲੈ ਕੇ ਦਿਓ ਜਾਂ ਫਿਰ ਮੇਰੇ ਐਸ ਐਚ ਓ ਸੇ ਉਸਕੇ ਕਾਗਜ਼ ਲੈ ਕੇ ਦਿਓ। ਤੀਸਰੀ ਬਾਤ ਯੇ ਹੈ ਕਿ ਚੌਥੀ ਬਾਤ ਬਹੁਤ ਹੀ ਦਰਦਨਾਕ ਆ। ਮੈਂ ਇਹਨਾਂ ਦੀ ਬੀਵੀ ਦਾ ਬੂਟਾ ਜੀ ਤਲਾਕ ਵਾਲਾ ਜਿਹੜਾ ਵੀ ਮਸਲਾ ਉਹਦੇ 'ਚ ਸਿਰਫ ਇੱਕ ਗੱਲ ਕਹਾਂਗਾ। ਕੋਈ ਗੱਲ ਨਹੀਂ, ਜੇਨ ਚ ਆ ਰਹੀ, ਕੂਲਰ ਨਹੀਂ ਆਇਆ ਕੋਈ? ਆ ਗਿਆ ਕੂਲਰ, ਤੂੰ ਸੋਚ ਰਹਾ ਨਹੀਂ। ਨਾਜ਼ਰੀਨ ਬਾਤ ਇਹ ਹੈ ਕਿ ਮੇਰੇ ਸਾਥ ਕੂਲਰ ਆ ਗਿਆ, ਹਮ ਕੂਲਰ ਸੇ ਬਾਤ ਕਰਤੇ ਹੈਂ, ਉਸਕੇ ਬਾਅਦ ਮੋਟਰਸਾਈਕਲ ਕਾ ਔਰ ਇਸਕਾ ਮਸਲਾ ਹੱਲ ਕਰਕੇ ਦੇਖਤੇ ਹੈਂ ਮੇਰੇ ਸਾਥ ਕੂਲਰ ਕੌਣ ਹੈ। ਹੈਲੋ, ਅਸਲਾਮ ਵਾਲੇਕੁਮ ਬੂਟਾ ਜੀ। ਵਾਲੇਕੁਮ ਸਲਾਮ, ਕੌਣ ਸਾਹਿਬ, ਕਹਾਂ ਸੇ? ਜ਼ੈਨੁਲ ਆਬਦੀਨ ਬਾਤ ਕਰ ਰਹਾ ਹੂੰ ਜੀ, ਸਰਗੋਧਾ ਸੇ। ਜੀ ਜ਼ੈਨੁਲ ਆਬਦੀਨ ਸਾਹਿਬ ਸਰਗੋਧਾ ਸੇ, ਹਾਂਜੀ ਹੁਕਮ। ਬੂਟਾ ਜੀ, ਬਾਤ ਇਹ ਕਰਨਾ ਚਾਹ ਰਹਾ ਹੂੰ ਕਿ ਆਪਕਾ ਪ੍ਰੋਗਰਾਮ ਬਹੁਤ ਫਿੱਕਾ ਹੈ ਔਰ ਬਾਤ ਯੇ ਹੈ ਕਿ ਬੰਦਾ ਕੋਈ ਆਪਨੇ ਬੁਲਾਇਆ ਹੈ, ਮਸਲਾ ਆਪ ਕੋਈ ਡਿਸਕਸ ਕਰ ਰਹੇ ਹੈ, ਉਸਕੀ ਤਲਾਕ ਕਾ ਮਸਲਾ ਹੈ, ਆਪਨੇ ਡੇਢ ਘੰਟਾ ਮੋਟਰਸਾਈਕਲ ਉਸਕੀ ਬੰਦ, ਵੋ ਪਤਾ ਨਹੀਂ ਕਿਸ ਬੰਦੇ ਕਾ ਮਸਲਾ ਹੈ। ਆਪਕੀ ਆਵਾਜ਼ ਜੋ ਹੈ ਇਸਕੀ ਮੁਝੇ ਕੁਛ ਸਮਝ ਆ ਰਹੀ ਹੈ, ਕੋਈ ਥੋੜਾ ਸਾ ਆਪ ਐਸਾ ਕਰੇ ਕਿ ਜਰਾ ਆਹਿਸਤਾ ਬੋਲੇ, ਮੁਝੇ ਸਾਰੀ ਸਮਝ ਆਈ ਜਾ ਰਹੀ ਹੈ। ਸਾਹਿਬ, ਜਦੋਂ ਤੁਸੀਂ ਬੀਸੀ ਵਾਲੀ ਗੱਲ ਕਰਨੀ ਨਾ, ਉਦੋਂ ਬੂਟੇ ਨੂੰ ਜਰਾ ਘੱਟ ਹੀ ਸਮਝ ਆਉਂਦੀ ਹੈ। ਆਪ ਆਪਣੀ ਮੋਟਰਸਾਈਕਲ ਜਿਹੜਾ ਮੂੰਹ ਕੇ ਪਾਸ ਕਰ ਲੈ ਤਾਂ ਕਿ ਆਵਾਜ਼ ਜੋ। ਹਾਂਜੀ, ਆਪ ਠੀਕ ਹੈ ਜੀ? ਆਪ ਠੀਕ ਹੈ ਬਾਪ? ਮੈਂ ਜ਼ੈਨੁਲ ਆਬਦੀਨ ਬਾਤ ਕਰ ਰਹਾ ਹੂੰ ਸਰਗੋਧਾ ਸੇ ਜਨਾਬ। ਜੀ ਜ਼ੈਨੁਲ ਆਬਦੀਨ ਸਾਹਿਬ, ਸਰਗੋਧਾ ਸੇ ਹੁਕਮ। ਅਰਸ਼ਾਦ, ਅਰਸ਼ਾਦ ਇਹ ਹੈ ਬੂਟਾ ਜੀ ਕਿ ਜਿਹੜਾ ਮਸਲਾ ਭਾਈ ਦਾ ਜਾਂ ਕੋਈ ਵੀ ਮਸਲਾ ਹੈ, ਦੋ ਮਿੰਟ ਦਾ ਕੰਮ ਆ ਯਾਰ। ਮੈਂ ਸੋਚ ਰਹਾ ਹੂੰ ਭਈ, ਇਹ ਜੋ ਵਿਚਾਰਾ ਬੰਦਾ ਬੈਠਾ ਵਾ, ਦੋ ਘੰਟੇ ਕਾ ਆਪਣੀ ਬੀਵੀ ਕਾ ਕਹਿ ਰਿਹਾ ਤਲਾਕ ਕਾ ਮਸਲਾ ਹੈ, ਆਪਨੇ ਪਤਾ ਨਹੀਂ ਕਿਸ ਬੰਦੇ ਕੀ ਮੋਟਰਸਾਈਕਲ ਬੰਦ ਕਰਵਾ ਕੇ ਪੌਣਾ ਘੰਟਾ ਪ੍ਰੋਗਰਾਮ ਉਸ ਪੇ ਕਰਦੀ ਹੈ, ਇਹ ਵਿਚਾਰਾ ਜੀ। ਮਿਸਟੇਕ ਵੀ ਤਾਂ ਹੋ ਹੀ ਜਾਤੀ ਹੈ ਨਾ ਨਾ ਨਾ। ਵਾਹ, ਮੈਂ ਆਪਕੋ ਇੱਕ ਬਾਤ ਬਤਾਊਂ, ਮੇਰੇ ਬੜੇ ਤਜਰਬੇ ਹੈ ਪੰਜਾਬ ਪੁਲਿਸ ਜਾਂ ਕਹਿ ਲਿਆ ਆਪ ਕਿਸੀ ਹੱਦ ਤੱਕ ਦੂਸਰੇ ਵੀ ਅਦਾਰੇ, ਜੋ ਜੋ ਹਨੀ ਸਿੰਘ ਦਾ ਕਦੇ ਗਾਣਾ ਸੁਣਿਆ, ਵੋ ਫਰਮਾਤੇ ਹਾਂ ਕਿ ਚਾਰ ਬੋਤਲ ਵੋਟ ਕਾ ਕਾਮ ਮੇਰਾ ਰੋਜ਼ ਕਾ, ਐਸਾ ਹੋਤਾ। ਮੈਂ ਕਿਹਾ ਹਨੀ ਸਿੰਘ ਦੀ ਅੰਮੀ, ਪਹਿਲੇ ਉੱਧਰ ਗੱਲ ਸੁਣ ਲਾ, ਉਹ ਕੀ ਕਹਿਣ ਦੇ? ਮੈਂ ਇਹ ਕਹਿ ਰਿਹਾ ਕਿ ਮੈਨੂੰ ਤੇ ਸਮਝ ਨਹੀਂ ਆਉਂਦੀ ਤੁਹਾਡੀ, ਇਹ ਤੇ ਸ਼ੁਕਰ ਆ ਬੰਦਾ ਬੈਠਾ, ਅਗਰ ਇਹਦੀ ਜਗ੍ਹਾ ਕੋਈ ਬੁੱਢੀ ਹੁੰਦੀ ਤੇ ਤੁਸੀਂ ਉਹਦਾ ਵੀ ਮਸਲਾ ਇਹ ਡਿਸਕਸ ਕਰ ਦੇਣਾ ਸੀ ਕਿ ਇਹਦੀ ਮੋਟਰਸਾਈਕਲ ਬੰਦ ਹੋ ਗਈ, ਇਹਦਾ ਚਲਾਨ ਹੋ ਗਿਆ ਤੇ ਇਹ। ਮੈਂ ਕਿਹਾ ਨਾ ਕਿ ਮਿਸਟੇਕ ਹੋ ਗਈ ਹਮ ਸੇ, ਆ ਤੂੰ ਕੀ ਕਰ ਸਕਦਾ ਮੇਰਾ, ਅੱਜ ਤੂੰ ਜੋ ਮਰਜ਼ੀ ਕਰ ਸਕਦਾ ਕਰ ਲਾ, ਆ ਮੇਰੀ ਸੁਣ ਲਾ ਤੂੰ ਗੱਲ ਹੋਇਆ। ਬੂਟਾ ਜੀ, ਲੜਾਈ ਬੰਦ ਕਰ, ਪਹਿਲੇ ਕੂਲਰ ਦਾ ਮਸਲਾ, ਉਹਦੀ ਤਲਾਕ ਦਾ ਰੌਲਾ ਹੱਲ ਕਰ, ਫਿਰ ਮੋਟਰਸਾਈਕਲ ਦਾ ਜਿਹੜਾ ਉਹ ਵੀ ਹੱਲ ਕਰਨਾ। ਇਹਨਾਂ ਦੀ ਐਡ ਸਾਹਮਣੇ ਬੈਠੇ ਨੇ, ਇਹਨਾਂ ਦੀ ਬੇਗਮ ਵੀ ਫਿਰ ਥਾਣਿਓਂ ਛੁਡਾ ਕੇ ਲਿਆਉਣੀ ਹੈ ਨਾ। ਇਸ ਤੋਂ ਟੂ ਦੀ ਪੁਆਇੰਟ ਗੱਲ ਕਰ, ਆਪਣੇ ਕੋਲ ਟਾਈਮ ਬਹੁਤ ਥੋੜ੍ਹਾ ਅਤੇ ਮਸਲੇ ਸਾਡੇ ਕੋਲ ਕੋਈ ਦੋ ਤੋਂ ਤਿੰਨ ਇਕੱਠੇ ਹੋ ਗਏ ਹੁਣ, ਇਹਨਾਂ ਦੀ ਮੋਟਰਸਾਈਕਲ ਅਤੇ ਉਹਦੀ ਬੁੱਢੀ, ਇਹਨਾਂ 'ਤੇ ਬਸ ਗੌਰ ਰੱਖ। ਮੈਂ ਉਸ ਪੁਲਿਸ ਵਾਲੇ ਦਾ ਵੀ ਕੋਈ ਇੰਤਜ਼ਾਮ ਕਰਦਾ ਜਿਹਨੇ ਇਹਨਾਂ ਦੀ ਬੁੱਢੀ ਰੋਕ ਕੇ ਉਹਦਾ ਚਲਾਨ ਕਰ ਦਿੱਤਾ। ਭਾਅ ਜੀ, ਮੇਰੀ ਬੁੱਢੀ ਨਹੀਂ ਰੋਕੀ, ਉਹਨਾਂ ਨੇ ਮੋਟਰਸਾਈਕਲ ਰੋਕ ਕੇ ਉਹਦਾ ਚਲਾਨ ਕੀਤਾ, ਮੇਰੀ ਬੁੱਢੀ ਜਿਹੜੀ ਉਹ ਮੇਰੇ ਕੋਲ ਤਲਾਕ ਮੰਗਦੀ ਮੈਂ ਤਲਾਕ ਵਾਲਾ ਮਸਲਾ। ਹਾਂਜੀ, ਮੈਂ ਉਹੀ ਕਹਿ ਰਿਹਾ, ਇਹਦੀ ਮੋਟਰਸਾਈਕਲ ਬੁੱਢੀ ਥਾਣੇ ਦੇ ਵਿੱਚੋਂ ਬਾਹਰ ਕਢਾ। ਇਹ ਮੇਰੇ ਨਾਲ ਜਾਣ ਨਾ, ਇਕੱਠੇ ਚੱਲਦੇ, ਮੈਂ ਜਾ ਕੇ ਥਾਣੇ ਇਹਨਾਂ ਦੀ ਬੁੱਢੀ ਲਿਆ ਕੇ ਦੇਣਾ, ਬਾਅਦ 'ਚ ਕਹਿਣ ਵੀ ਉਹਦਾ ਸੱਜਾ ਇਸ਼ਾਰਾ ਟੁੱਟਾ ਤੇ ਮਰ ਗਿਆ। ਜਾਨੋ ਲਾਭਦੀਨ ਸਾਹਿਬ, ਆਪਣੇ ਸੁਣੀ ਬਾਤ ਹਮ ਮਾਰੀ। ਹਲੋ ਜਾਨੋ ਲਾਭਦੀਨ ਸਾਹਿਬ, ਆਪ ਲਾਈਨ ਪੜ ਰਹੇ? ਮੇਰਾ ਖਿਆਲ ਹੈ ਸ਼ਾਇਦ ਮੋਟਰਸਾਈਕਲ ਡਰੋਪ ਹੋ ਗਈ ਆ। ਹੁਣ ਮੈਨੂੰ ਇਹ ਦੱਸੋ ਵੀ ਮੈਂ ਬੁੱਢੀ ਦਾ ਮਸਲਾ ਹੱਲ ਕਰਾਂ ਜਾਂ ਮੋਟਰਸਾਈਕਲ ਦਾ ਕਰਾਂ, ਪਹਿਲੇ ਕੀ ਕਰਾਂ? ਦੋਵਾਂ ਦਾ ਇਕੱਠਾ ਹੀ ਕਰਦੇ, ਤੈਨੂੰ ਮੌਲਾ ਖਾੜ ਕਰੇ। ਉਹ ਦੋਵਾਂ ਦਾ ਕਿੱਦਾਂ ਕਰਦਾ ਮੈਂ?
ਬੁੱਢੀ ਦੇ ਤਾਂ ਉਹਨਾਂ ਕੋਲ ਕਾਗਜ਼ ਨਹੀਂ ਗਏ। ਉਹਦੇ ਕਿਹੜੇ ਕਾਗਜ਼, ਉਹਦਾ ਤਾਂ ਆਪਣਾ ਕਾਪੀ ਵਰਗਾ ਮੂੰਹ ਆ। ਆਹ ਲਾ ਫੜ। ਮੈਨੂੰ ਤਾਂ ਸਮਝ ਨਹੀਂ ਲੱਗਣ ਦੀ ਤੁਸੀਂ ਮੇਰੇ ਨਾਲ ਕਰਨ ਕੀ ਦਏ ਜੇ। ਦੇਖੇ ਯੇ ਪ੍ਰੋਗਰਾਮ ਆਨ ਏਅਰ ਜਾ ਰਹਾ, ਵਾਅਦਾ ਆਪਕਾ ਮਸਲਾ ਹੱਲ ਹੋਊਗਾ। ਬੁੱਢੀ ਦੇ ਕਾਗਜ਼ਾਤ ਫੜੋ, ਆਪਣਾ ਸ਼ਨਾਖਤੀ ਕਾਰਡ ਫੜੋ, ਥਾਣੇ ਚੱਲੋ, ਮੈਂ ਤੁਹਾਨੂੰ ਮੋਟਰਸਾਈਕਲ ਲੈ ਦਿੰਦਾ। ਮੈਨੂੰ ਤਾਂ ਲੱਗਦਾ ਤੁਹਾਡੀ ਮੋਟਰਸਾਈਕਲ ਤੁਹਾਡੀ ਸੱਸ ਦੇ ਪਿੱਛੇ ਲੱਗ ਕੇ ਤੁਹਾਡੇ ਕੋਲ ਤਲਾਕ ਮੰਗਦੀ। ਕੋਈ ਵੀ ਟ੍ਰੈਫਿਕ ਪੁਲਿਸ ਵਾਲਾ ਇੱਦਾਂ ਤਲਾਕ ਨਹੀਂ ਦਿੰਦਾ। ਜੇ ਥਾਣੇ ਗੱਡੀ ਦਾ ਚਲਾਨ ਹੋ ਗਿਆ ਤਾਂ ਤੁਸੀਂ ਵੀ ਜ਼ਰੂਰ ਆਪਣੀ ਬੀਵੀ ਨੂੰ ਮਾਰ ਦਿਓ ਹੋਵੋਗੇ। ਮੈਂ ਫਿਰ ਵੀ ਨਾਲ, ਤੁਸੀਂ ਕੋਈ ਫਿਕਰ ਨਹੀਂ ਕਰਨੀ। ਜਨਾਬ, ਮੇਰੀ ਬੁੱਢੀ ਦਾ ਨਾਂ ਸੁਜ਼ੂਕੀ ਫਾਤਮਾ ਨਹੀਂ, ਕੁਛ ਖੁਦਾ ਦਾ ਖੌਫ ਕਰੋ। ਕਿਉਂ, ਕੀ ਹੋਇਆ ਬੂਟਾ ਜੀ? ਹਾਂਜੀ ਜੀ ਭਾਜੀ, ਸਾਨੂੰ ਤੁਹਾਡੀ ਬੁੱਢੀ ਦਾ ਨਾਂ ਨਹੀਂ ਗਰਜ਼, ਉਹਦਾ ਨਾਮ ਜਿਹੜਾ ਮਰਜ਼ੀ ਹੈ, ਉਹ ਭਾਵੇਂ ਚੈਨਾ ਦੀ ਹੋਵੇ, ਸਾਨੂੰ ਉਹਦੇ ਨਾਲ ਕੋਈ ਗਰਜ਼ ਨਹੀਂ ਨਾ। ਭਾਜੀ, ਮੈਨੂੰ ਤਾਂ ਕੱਖ ਨਹੀਂ ਸਮਝ ਆਉਂਦੀ ਕਿ ਮੈਨੂੰ ਇੱਥੇ ਬੁਲਾ ਕੇ ਤੁਸੀਂ ਮੇਰੇ ਨਾਲ ਕਰਨ ਕੀ ਦਏ ਜੇ। ਦੇਖੋ ਭਾਜੀ, ਹਰ ਬੰਦਾ ਮੋਟਰਸਾਈਕਲਾਂ ਵਾਲਾ ਹੁੰਦਾ, ਸਾਡੇ ਵੀ ਘਰ ਦੇ ਵਿੱਚ ਮੋਟਰਸਾਈਕਲਾਂ ਨੇ, ਅਸੀਂ ਤੁਹਾਡੀ ਮੋਟਰਸਾਈਕਲ ਦੀ ਇੱਜ਼ਤ ਕਰਦੇ ਹਾਂ। ਲਓ ਜੀ, ਮੈਨੂੰ ਅੱਜ ਪਤਾ ਲੱਗਾ ਜੇ ਕਿ ਮੇਰੀ ਬੁੱਢੀ ਅਸਲ 'ਚ ਮੋਟਰਸਾਈਕਲ ਸੀ। ਮੈਂ ਵੀ ਕਹਾਂ ਵੀ ਤੀਜੇ ਕੁ ਦਿਨ ਮੈਨੂੰ ਤੰਗ ਕਿਉਂ ਕਰਦੀ? ਨਹੀਂ ਨਹੀਂ, ਮੋਟਰਸਾਈਕਲ ਨਹੀਂ, ਉਹ ਸਾਡੀ ਭਰਜਾਈ ਆ। ਤੁਸੀਂ ਤਾਂ ਮੇਰੇ ਨਾਲ, ਅਸੀਂ ਤੁਹਾਡੇ ਨਾਲ ਪੂਰੀ ਹਮਦਰਦੀ ਕਰਦੇ ਹਾਂ, ਔਰ ਅਸੀਂ ਤੁਹਾਡੀ ਸੱਸ ਦੇ ਨਾਲ ਵੀ ਮਿਲਾਂਗੇ, ਔਰ ਅਸੀਂ ਉਹਦੀ ਮਿੰਨਤ ਕਰਾਂਗੇ ਕਿ ਆਪਣੀ ਮੋਟਰਸਾਈਕਲ ਨੂੰ ਘਰ ਵਸਣ ਦੇ। ਮੋਟਰਸਾਈਕਲ ਨੂੰ? ਹਾਂਜੀ ਹਾਂਜੀ, ਔਰ ਮੈਨੂੰ ਉਮੀਦ ਆ ਸਾਡੀ ਗੱਲ ਉਹਦੀ ਸਮਝ 'ਚ ਆਏਗੀ। ਇਹ ਤਾਂ ਤੁਹਾਡੀ ਮਿਹਰਬਾਨੀ ਹੈ ਜਨਾਬ, ਅਗਰ ਤੁਸੀਂ ਮੇਰਾ ਮਸਲਾ ਹੱਲ ਕਰਾ ਦਿਓ ਤਾਂ। ਤੁਸੀਂ ਬਸ ਮੈਨੂੰ ਇਹ ਦੱਸੋ ਕਿ ਤੁਹਾਡੀ ਬੀਵੀ ਦਾ ਚੇਸੀ ਨੰਬਰ ਜਿਹੜਾ, ਉਹਦਾ ਪਤਾ ਹੈ ਤੁਹਾਨੂੰ? ਮਾਡਲ ਕਿਹੜਾ ਹੈ ਤੁਹਾਡੀ ਬੀਵੀ ਦਾ? ਥਾਣਿਓਂ ਤੁਸੀਂ ਪਛਾਣਨਾ ਜਾ ਕੇ। ਭਾਜੀ, ਥਾਣੇ ਮੋਟਰਸਾਈਕਲ ਆ, ਮੇਰੀ ਬੁੱਢੀ ਮੇਰੇ ਘਰ ਆ, ਤੁਸੀਂ ਮੈਨੂੰ ਡਰਾਮਾ ਕਰਨ ਨੇ ਜਾਂ ਤੁਸੀਂ ਮੇਰੇ ਨਾਲ ਕੀ ਕਰਨਾ? ਮੈਂ ਡਰਾਮਾ ਕੋਈ ਨਹੀਂ ਕਰਨਾ ਚਾਹੁੰਦਾ ਸੀ। ਮੈਂ ਅਰਜ਼ ਕਰਾਂ, ਅੱਖ ਖੋਲ ਅੜਲ ਸੁਣ ਮੇਰੀ, ਮੈਨੂੰ ਮਾਰ ਗਈ ਚੁੱਪ ਤੇਰੀ, ਵੀ ਢੋਲਾ ਬਲ ਦੇ ਨਸ਼ਾ ਕਰਾਂ, ਤੱਤੀਆਂ ਟਕੋੜਾਂ ਪਿਆੜ ਦੀ ਔਕੜੋ ਤੱਤੀਆਂ ਟਕੋੜਾਂ ਪਿਆੜ ਬਾੜਾ ਲੱਭ ਕਿਆ ਹੋਣਾ ਚਾਹੀਏ? ਦੱਸਣ ਤਾਂ ਦਿਆਂ ਬੂਟਾ ਜੀ ਕਿ ਮੇਰੇ ਨਾਲ ਚੱਲਣ, ਮੈਂ ਥਾਣਿਓਂ ਜਾ ਕੇ ਔਰ ਇਹਨਾਂ ਦੇ ਪੁਲਿਸ ਵਾਲੇ ਦਾ ਦੱਸ ਦੇਣ ਕਿ ਇਹ ਪੁਲਿਸ ਵਾਲਾ ਸੀ, ਮੈਂ ਉਹਦੇ ਕੋਲੋਂ ਬਰਾਮਦ ਕਰਾਂ। ਆਹ ਸਕਿਉਰਟੀਆਂ ਬੜੀਆਂ ਬਡੰਗੀਆਂ ਮਾਰੀ ਜਾਂਦੇ ਆ, ਯਾਰ ਤੂੰ ਤਾਂ ਬੈਠਾ। ਬੂਟਾ ਜੀ, ਤੁਸੀਂ ਚੁੱਪ ਕਰਕੇ ਬਹਿ ਜਾਓ, ਤੁਹਾਡੇ ਕੋਲੋਂ ਕੋਈ ਮਸਲਾ ਨਹੀਂ ਹੱਲ ਹੋਣਾ ਕਿਸੇ ਵੀ ਤਰੀਕੇ ਦੇ ਨਾਲ। ਤਰੀਕਾ ਕਾਨੂੰਨੀ ਆ ਮੇਰੇ ਕੋਲ, ਤਾਂ ਕੋਈ ਤਰੀਕਾ ਨਹੀਂ ਹੈਗਾ, ਕਾਨੂੰਨੀ ਤਰੀਕਾ ਨਾ। ਯਾਰ, ਮਸਲਾ ਹੱਲ ਹੋਵੇ ਭਾਵੇਂ ਕਿਸੇ ਵੀ ਤਰੀਕੇ ਦੇ ਨਾਲ, ਤੂੰ ਕਰਾ ਲੈ ਯਾਰ। ਨਹੀਂ, ਆਪ ਕਲੀਅਰ ਕਰੇ ਨਾ, ਕਿਉਂ ਆਪ ਆਪਣਾ ਨਾਜ਼ਰੀਨ ਕਾ ਜੋ ਹੈ ਵੋ ਜ਼ੇਹਨ ਖਰਾਬ ਕਰ ਰਹੇ ਹੈ। ਕਾਨੂੰਨੀ ਤਰੀਕੇ ਸਾਥ ਆਉ ਨਾ, ਕਿਸੀ ਵੀ ਤਰੀਕੇ ਸੇ ਕਿਆ ਮਤਲਬ ਅਗਲੇ ਸਮਝਾਂਗੇ, ਪਤਾ ਨਹੀਂ ਯੇ ਕੋਈ ਡਕੇਤ ਹੈ ਜਾਂ ਕੋਹੇ ਨੂਰ ਵਾਲੇ, ਪਤਾ ਨਹੀਂ ਕਿਆ ਕਰਤੇ ਹੈ, ਹਮ ਕਾਨੂੰਨ ਦਾਨ ਹੈ, ਕਾਨੂੰਨ ਕੇ ਸਾਥ ਹੈ। ਪਾਂਡੇ ਜੀ, ਮੈਂ ਤੈਨੂੰ ਗੱਲ ਕੱਕ ਵਾਸਤੇ ਸਿਆਪੇ 'ਚ ਪੈ ਗਿਆ, ਤੂੰ ਤਾਂ ਦਿਲ ਨੂੰ ਗੱਲ ਲਾ ਲਈ ਹੈ। ਦਿਲ ਨੂੰ ਗੱਲ ਨਹੀਂ ਲਾਈ, ਮੈਂ ਤਾਂ ਕਹਿ ਰਿਹਾ ਕਿ ਮੈਂ ਇਹਨਾਂ ਨੂੰ ਇਨਸਾਫ ਲੈ ਕੇ ਤੇ ਕਾਨੂੰਨ ਦੇ ਤਰੀਕੇ ਨਾਲ ਲੈ ਕੇ। ਅੱਛਾ, ਤੈਨੂੰ ਕਦੇ ਕਿਸੇ ਨੇ ਢੁੱਡ ਮਾਰੀ? ਹਾਂ ਢੁੱਡ ਜਨਾਬ ਜੀ, ਜਾਨਵਰ ਮਾਰਦੇ ਨੇ, ਇਨਸਾਨ ਢੁੱਡ ਨਹੀਂ ਮਾਰਦੇ। ਇਸੇ ਤੋਂ ਮੈਂ ਜਾਨਵਰਾਂ ਤੋਂ ਥੋੜ੍ਹੀ ਜਿਹੀ ਦੂਰ ਕੁਰਸੀ ਡਾਈ ਤਾਂ ਕਿ ਢੁੱਡ ਨਾ ਮਾਰ ਦੇਵੇ। ਬਾਕੀ ਕਾਨੂੰਨੀ ਤਰੀਕੇ ਨਾਲ ਅਸੀਂ ਇਹਨਾਂ ਦੀ ਪੂਰੀ ਮਦਦ ਕਰਾਂਗੇ ਜੀ। ਇਹਨਾਂ ਦਾ ਹੱਕ ਆ, ਇਹਨਾਂ ਦੀ ਮੋਟਰਸਾਈਕਲ ਆ, ਔਰ ਇਹਨਾਂ ਦਾ ਉਹਦੇ ਨਾਲ ਇੱਕ ਜ਼ਿੰਦਗੀ 'ਚ ਟਾਈਮ ਗੁਜ਼ਰਿਆ, ਇੱਕ ਦੂਜੇ ਦੇ ਜੀਵਨ ਸਾਥੀ ਨੇ। ਕਿਉਂ ਜੀ, ਮੈਂ ਗਲਤ ਤਾਂ ਨਹੀਂ ਕਹਿ ਰਿਹਾ? ਗੱਲ ਕਿਹਦੀ ਕਰਨ ਦਏ ਜੇ? ਮੋਟਰਸਾਈਕਲ, ਤੁਹਾਡੀ ਮੋਟਰਸਾਈਕਲ ਦੀ ਗੱਲ ਕਰਨੇ ਹੋ, ਤਲਾਕ ਮੰਗਣ ਨਹੀਂ ਤਾਂ ਉਹਦੀ ਗੱਲ ਹੀ ਕਰਨੇ ਹਾਂ ਅਸੀਂ। ਭਾਜੀ, ਇਹ ਪ੍ਰੋਗਰਾਮ ਖਤਮ ਕਰੋ, ਤੁਹਾਡੀ ਮਿਹਰਬਾਨੀ। ਮੈਂ ਅਸਲ ਦੇ ਵਿੱਚ ਨਾ ਇੱਥੋਂ ਜਾਣਾ ਚਾਹੁੰਦਾ। ਜਾ ਭੱਜ ਜਾ। ਨਹੀਂ, ਖਤਮ ਕਰੋ ਨਾ ਤੁਸੀਂ ਇਹਨੂੰ। ਆਪ ਕੇ ਪਿਆਰ ਮੇਂ ਹਮ ਸਵਰਨੇ ਲਗੇ, ਮਾਯੂਸ ਨਾ ਹੋ ਆਸ਼ਕ ਸਾਹਿਬ, ਆਪਕੀ ਪੂਰੇ ਤਰੀਕੇ ਸੇ ਕਾਨੂੰਨੀ ਮਦਦ ਕਰੇਂਗੇ। ਵਾਈ ਨਾਟ? ਔਰ ਮੇਰੇ ਨਾਲ ਚੱਲਣ ਬਸ। ਜਾਨਾ, ਮੈਂ ਸਬਰ ਕਰ ਜ਼ਰਾ। ਭਾਈ ਜੀ, ਹਾਂਜੀ, ਮੈਂ ਤੁਹਾਡੀ ਬੁੱਢੀ ਥਾਣੇ ਉਹ ਲਿਆ ਦਿਆਂਗਾ, ਲੇਕਿਨ ਮੋਟਰਸਾਈਕਲ ਨੂੰ ਖਰਚਾ ਟਾਈਮ ਸਿਰ ਦੇਣਾ। ਓਕੇ ਨਾਜ਼ਰੀਨ, ਇਸਕੇ ਸਾਥ ਹੀ ਪ੍ਰੋਗਰਾਮ ਕਾ ਵਕਤ ਖਤਮ ਹੋਤਾ ਹੈ। ਹਮਨੇ ਆਪਕੇ ਸਾਹਮਨੇ ਦੋਨੋਂ ਹੀ ਮਸਲੇ ਬਾਖੂਬੀ ਹੱਲ ਕਰ ਦਿੱਤੇ ਹੈ, ਬੜੀ ਆਸਾਨੀ ਕੇ ਸਾਥ ਚਾਚੇ ਬੂਟੇ ਨੇ ਕਾਬੂ ਪਾ ਲਿਆ ਹੈ। ਆਪਕੋ ਵੀ ਜ਼ਿੰਦਗੀ ਮੈਂ ਕੋਈ ਕਭੀ ਕਿਸੀ ਕਿਸਮ ਕਾ ਮਸਲਾ ਪੜੇ ਬਾਗੋ ਮੈਂ ਪੜੇ ਝੂਲ ਲੇ, ਮੈਂ ਯਕੀਨ ਕਰਤਾ ਹੂੰ ਕਿ ਆਪਕੋ ਮੇਰਾ ਪ੍ਰੋਗਰਾਮ ਬਹੁਤ ਦਿਲ ਕੀ ਗੜਾਈਓ ਸੇ ਅੱਛਾ ਲਗਤਾ। ਕਭੀ ਕਭੀ ਥੋੜੀ ਥੋੜੀ ਮਿਸਟੇਕ ਮੇਰੇ ਸੇ ਜੋ ਹੈ ਹੋ ਜਾਤੀ ਹੈ, ਇਸਕੇ ਬਾਵਜੂਦ ਬੂਟਾ ਜੋ ਹੈ ਨਾਜ਼ਰੀਨ ਬੈਸਟ ਰਨਕਰ ਆਫ ਵਰਲਡ ਹੈ। ਹਾਂਜੀ, ਆਸ਼ਕ ਹੁਸੈਨ, ਆਪਕਾ ਵੀ ਬਹੁਤ ਜ਼ਿਆਦਾ ਸ਼ੁਕਰੀਆ, ਆਪਨੇ ਅੱਜ ਦੋਨੋਂ ਮਸਲੇ ਹੱਲ ਹੀ ਕਰ ਦਿੱਤੇ ਹਨ। ਜੀ, ਇਹ ਤਾਂ ਮੇਰਾ ਫਰਜ਼ ਹੈ ਜੀ। ਤੋ ਇਸਕੇ ਸਾਥ ਮੇਰੇ ਇਸ ਮੋਟਰਸਾਈਕਲ ਕਾ ਵਕਤ ਖਤਮ ਹੋਤਾ ਹੈ। ਔਰ ਖੁਸ਼ ਹੋ ਜਾਓ ਜਨਾਬ, ਤੁਹਾਡਾ ਮਸਲਾ ਹੱਲ ਹੋ ਗਿਆ, ਮਠਿਆਈ ਮਠਿਆਈ ਬਣਦੀ ਹੈ, ਮਠਿਆਈ ਮੰਗਾਓ, ਮੇਰਾ ਬਹੁਤ ਦਿਲ ਕਰਨ ਦਿਆ। ਵੈਸੇ ਬਣਦੀ ਮਠਿਆਈ ਤੈਨੂੰ ਮੰਗਾਉਣੀ ਚਾਹੀਦੀ ਹੈ। ਇੱਕ ਵਾਰੀ ਪ੍ਰੋਗਰਾਮ ਤਾਂ ਖਤਮ ਕਰੋ ਨਾ। ਪ੍ਰੋਗਰਾਮ ਖਤਮ ਕਰਦਾ? ਬੂਟੇ ਕਾ ਪ੍ਰੋਗਰਾਮ ਕਭੀ ਖਤਮ ਨਹੀਂ ਹੋਗਾ ਨਾਜ਼ਰੀਨ। ਮੁਝੇ ਬੜੀ ਖੁਸ਼ੀ ਹੋ ਰਹੀ ਹੈ ਕਿ ਮੈਨੇ ਬੜੇ ਬਾਤ ਸਲੂਕ ਔਰ ਬਾਸੜ ਤਰੀਕੇ ਸੇ ਮਸਲਾ ਹੱਲ ਕਰ ਦਿਆ। ਇਸ ਆਪ ਮੁਤਮੈਨ ਹੈ ਜੀ ਆਪਣੇ? ਲੈ, ਮੈਨੂੰ ਇੱਥੋਂ ਬਾਹਰ ਤੇ ਜਾਣ ਦੇ ਵੀ ਮੈਂ ਮਸ਼ਹੂਰੀ ਕਿੱਦਾਂ ਕਰਦਾ? ਦੇਖਿਆ ਨਾਜ਼ਰੀਨ, ਤੁਸੀਂ ਨਾਜ਼ਰੀਨ ਅਗਲੇ ਪ੍ਰੋਗਰਾਮ ਤੱਕ ਕੇ ਲਈ ਮੁਝੇ ਮਰਿਆਣੇ ਵਾਲੇ ਵਿਕਟਮ ਔਰ ਆਸ਼ਕ ਹੁਸੈਨ ਸਾਹਿਬ ਕੋ
और मुझे यानी कि चाचा बूटे को भी इजाजत दीजिए। अल्लाह हाफिज़।